ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਭ ਦਾ ਸਵਾਗਤ ਕਰਦਾ ਹਾਂ ਆਪਣੇ YouTube ਚੈਨਲ ਸਟੱਡੀ ਪੁਆਇੰਟ ਵਿਦ ਐਂਟਰਟੇਨਮੈਂਟ ਪਰ। ਦੋਸਤੋ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਜੋ ਕਿ ਹਾਲ ਹੀ ਵਿੱਚ PSSSB ਕਲਰਕ ਦਾ ਐਗਜ਼ਾਮ ਹੋਇਆ ਕਿ ਉਸ ਦੀ ਐਕਸਪੈਕਟਡ ਕੱਟ ਆਫ ਕੀ ਰਹੇਗੀ ਅਤੇ ਉਸ ਦਾ ਟਾਈਪਿੰਗ ਟੈਸਟ ਕਦੋਂ ਲਿਆ ਜਾਵੇਗਾ। ਦੋਸਤੋ ਸਭ ਤੋਂ ਪਹਿਲਾਂ ਪੰਜਾਬ ਦੇ ਪੇਪਰਾਂ ਦੀ ਅਪਡੇਟ ਲੈਣ ਲਈ ਅਤੇ ਪੰਜਾਬ ਦੇ ਪੇਪਰਾਂ ਦੀ ਤਿਆਰੀ ਕਰਨ ਲਈ ਚੈਨਲ ਸਬਸਕ੍ਰਾਈਬ ਕਰ ਲਵੋ ਅਤੇ ਬੈਲ ਆਈਕਨ ਔਨ ਕਰ ਲਵੋ ਤਾਂ ਕਿ ਸਾਡੀਆਂ ਅਪਡੇਟਸ ਜਾਂ ਵੀਡੀਓ ਤੁਹਾਡੇ ਤੱਕ ਸਮੇਂ ਅਨੁਸਾਰ ਪਹੁੰਚਦੀਆਂ ਰਹਿਣ। ਹੁਣ ਆਪਾਂ ਸਟਾਰਟ ਕਰਦੇ ਹਾਂ ਆਪਣਾ ਅੱਜ ਦਾ ਟੌਪਿਕ। ਦੋਸਤੋ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੋ ਪੇਪਰ ਦਾ ਲੈਵਲ ਸੀਗਾ ਉਹ ਈਜ਼ੀ ਲੈਵਲ ਸੀਗਾ, ਇਸ ਕਰਕੇ ਇਸ ਦੀ ਜੋ ਮੈਰਿਟ ਹੈ ਜੋ ਕੱਟ ਆਫ ਰਹੇਗੀ ਟਾਈਪਿੰਗ ਟੈਸਟ ਲਈ ਉਹ ਜ਼ਿਆਦਾ ਲੋ ਨਹੀਂ ਹੋਏਗੀ। ਜਿਹੜੇ ਕੈਂਡੀਡੇਟਾਂ ਦੇ ਮਾਰਕਸ 70+ ਬਣ ਰਹੇ ਹਨ ਉਹਨਾਂ ਦਾ ਨਾਮ ਟਾਈਪਿੰਗ ਟੈਸਟ ਲਈ ਜ਼ਰੂਰ ਆਵੇਗਾ। ਜਿਹੜੇ ਕੈਂਡੀਡੇਟਾਂ ਦੇ ਨੰਬਰ 70 ਤੋਂ ਪਲੱਸ ਹਨ ਉਹ ਆਪਣੀ ਟਾਈਪਿੰਗ ਟੈਸਟ ਦੀ ਤਿਆਰੀ ਰੱਖੋ। ਜੋ ਇਸ ਦਾ ਰਿਜ਼ਲਟ ਹੈਗਾ ਉਹ ਜਨਵਰੀ ਦੇ ਲਾਸਟ ਵੀਕ ਜਾਂ ਫਰਵਰੀ ਦੇ ਫਸਟ ਵੀਕ ਆ ਜਾਵੇਗਾ ਅਤੇ ਜੋ ਇਸ ਦਾ ਟਾਈਪਿੰਗ ਟੈਸਟ ਹੋਵੇਗਾ ਉਹ ਫਰਵਰੀ ਦੇ ਲਾਸਟ ਵੀਕ ਜਾਂ ਮਾਰਚ ਵਿੱਚ ਲਿਆ ਜਾਵੇਗਾ। ਤੁਸੀਂ ਆਪਣੀ ਤਿਆਰੀ ਰੱਖੋ। ਦੋਸਤੋ ਜਿੰਨਾ ਇਸ ਦੀ ਟਾਈਪਿੰਗ ਟੈਸਟ ਲਈ ਦੇਰੀ ਹੋਵੇਗੀ ਉਨਾ ਹੀ ਇਸ ਵਿੱਚ ਕੰਪੀਟੀਸ਼ਨ ਵਧੇਗਾ ਕਿਉਂਕਿ ਸਟੂਡੈਂਟ ਨੂੰ ਇਸ ਦੀ ਟਾਈਪਿੰਗ ਟੈਸਟ ਲਈ ਟਾਈਮ ਮਿਲ ਜਾਵੇਗਾ। ਇਸ ਲਈ ਜਿੰਨਾ ਜਲਦੀ ਹੋ ਜਾਵੇ ਤਾਂ ਉਹ ਵਧੀਆ ਹੈਗਾ ਗਾ। ਅਤੇ ਟਾਈਪਿੰਗ ਟੈਸਟ ਕਿਵੇਂ ਕਰਨੀ ਹੈ ਅਤੇ ਇਸ ਲਈ ਆਪਾਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੈ ਇਹ ਆਪਾਂ ਨੈਕਸਟ ਵੀਡੀਓ ਵਿੱਚ ਡਿਸਕਸ ਕਰਾਂਗੇ। ਦੋਸਤੋ ਪੰਜਾਬ ਦੇ ਪੇਪਰਾਂ ਦੀ ਤਿਆਰੀ ਕਰਨ ਲਈ ਅਤੇ ਅਪਡੇਟ ਲੈਣ ਲਈ ਚੈਨਲ ਸਬਸਕ੍ਰਾਈਬ ਕਰ ਲਵੋ ਅਤੇ ਬੈਲ ਆਈਕਨ ਔਨ ਕਰ ਲਵੋ। ਵੀਡੀਓ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਸਭ ਦਾ ਬਹੁਤ ਬਹੁਤ ਧੰਨਵਾਦ। ਆਪਾਂ ਜਲਦ ਮਿਲਦੇ ਹਾਂ ਕੋਈ ਨਵੀਂ ਅਪਡੇਟ ਲੈ ਕੇ।